ਹੜ੍ਹ ਕਾਰਨ ਪ੍ਰਭਾਵਿਤ ਹੋਏ ਮੋਗਾ ਜ਼ਿਲ੍ਹੇ ਅੰਦਰ ਹਾਲਾਤ ਹਾਲੇ ਵੀ ਨਾਜ਼ੁਕ ਬਣੇ ਹੋਏ ਨੇ। ਜਿੱਥੇ ਪਾਣੀ ਕਾਰਨ ਘਰਾਂ ਅੰਦਰ ਫਸੇ ਲੋਕਾਂ ਨੂੰ ਹਾਲੇ ਵੀ ਬਾਹਰ ਕੱਢਿਆ ਜਾ ਰਿਹਾ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸੰਦੀਪ ਹੰਸ ਖੁਦ ਕਿਸ਼ਤੀ ਵਿੱਚ ਜਾ ਕੇ ਫਸੇ ਹੋਏ ਲੋਕਾਂ ਨੂੰ ਘਰ ਛੱਡ ਉਹਨਾਂ ਦੇ ਨਾਲ ਆਉਣ ਦੀ ਅਪੀਲ ਕਰ ਰਹੇ ਨੇ ਅਤੇ ਇਸ ਵਿੱਚ ਉਹ ਕਾਮਯਾਬ ਵੀ ਹੋ ਰਹੇ ਸੀ। ਬੁੱਧਵਾਰ ਨੂੰ ਧਰਮਕੋਟ ਦੇ ਵਿਧਾਇਕ ਸਿੰਘ ਲੋਹਗੜ੍ਹ ਨੇ ਵੀ ਕਿਸ਼ਤੀ ਵਿੱਚ ਸਵਾਰ ਹੋ ਕੇ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਦਾ ਦੌਰਾ ਕੀਤਾ ਅਤੇ ਨਾਲ ਹੀ NDRF ਵੱਲੋਂ 2 ਦਿਨਾਂ ਦੇ ਵਿੱਚ 1000 ਤੋਂ ਵਧੇਰੇ ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਲਿਆਂਦਾ ਜਾ ਚੁੱਕਿਆ। ਸਾਰਾ ਸਰਵੇ ਕੀਤਾ ਗਿਆ ਹੈਗਾ ਮੋਗਾ ਜ਼ਿਲ੍ਹੇ ਦੇ ਪਿੰਡਾਂ ਦਾ, ਕਿੱਦਾਂ ਦੇ ਹਾਲਾਤ ਦੇਖੇ ਤੁਸੀਂ? ਦੇਖੋ ਹਾਲਾਤ ਮੋਗੇ ਦੇ ਇੱਦਾਂ ਹੈ ਕਿ ਜਿਹੜੇ ਪਿੰਡ ਬੰਦ ਦੇ ਅੰਦਰ ਸੀ ਉੱਥੇ ਵੈਕੂਏਸ਼ਨ ਕਰਵਾ ਲਈ ਹੈਗੀ ਅਤੇ ਬੰਦੇ ਵੀ ਪਸ਼ੂ ਵੀ ਜਿੱਥੇ ਕਿਤੇ ਕੋਈ ਰਹਿ ਗਿਆ ਪਿੱਛੇ ਰਾਖੀ ਕਰਨ ਨੂੰ ਇੱਕਾ ਦੁੱਕਾ ਹੈ, ਆਪਣੀ ਮਰਜ਼ੀ ਨਾਲ ਉੱਥੇ ਰੁਕੇ ਹੋਏ ਨੇ। ਲੇਕਿਨ ਸਾਡੀ ਟੀਮ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ, ਸਬ ਡਿਵੀਜ਼ਨ ਦੀ, ਨਾਲ NDRF ਅਤੇ ਉਹ ਲਗਾਤਾਰ ਰੈਕੀ ਕਰ ਰਹੇ ਨੇ, ਘੁੰਮ ਰਹੇ ਨੇ ਅਤੇ ਲੰਗਰ ਵੀ ਅਸੀਂ ਪੂਰਾ ਵਰਤਾ ਰਹੇ ਹਾਂ। ਸਾਡੇ ਕੈਂਪ ਵੀ ਲੱਗੇ ਹੋਏ ਹੈਗੇ, ਉੱਥੇ ਡਾਕਟਰੀ ਸਹਾਇਤਾ ਵੀ ਹੈਗੀ, ਉੱਥੇ ਵੈਟਨਰੀ ਡਾਕਟਰ ਦੀ ਵੀ ਸਹਾਇਤਾ ਹੈਗੀ। ਸੋ ਜਿਹੜੀ ਕੁਦਰਤ ਵੱਲੋਂ ਜੋ ਹੜ੍ਹ ਆਇਆ ਹੈ ਪਾਣੀ, ਉਹਦੇ 'ਤੇ ਤਾਂ ਨਹੀਂ, ਅਸੀਂ ਜੋ ਇੱਥੇ ਸਾਰਾ ਬੁਨਿਆਦੀ ਢਾਂਚਾ ਦੇ ਕੇ ਜਿੰਨਾ ਲੋਕਾਂ ਨੂੰ ਰਿਲੀਫ ਦੇ ਸਕਦੇ ਹੈਗੇ, MLA ਸਾਹਿਬ ਨਾਲ ਨੇ, ਇਹਨਾਂ ਨੂੰ ਇਸ ਇਲਾਕੇ ਦੇ ਚੁੱਪੇ ਚੁੱਪੇ ਦਾ ਪਤਾ ਹੈਗਾ, ਅਸੀਂ ਇਹਨਾਂ ਦੇ ਤਜੁਰਬੇ ਨਾਲ ਅਤੇ ਹੋਰ ਲੋਕਾਂ ਦੇ ਕੋਆਪਰੇਸ਼ਨ ਨਾਲ ਸਥਿਤੀ ਨੂੰ ਕਾਬੂ 'ਚ ਕੀਤਾ। ਸਰ ਜ਼ਿਆਦਾ ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਜੀ? ਸੰਗੇੜਾ ਹੋ ਗਿਆ ਜੀ, ਕੰਬੋ ਖੁਰਦ ਹੋ ਗਿਆ, ਔਰ ਤੁਹਾਡਾ ਪੈਣੀ ਹੋ ਗਿਆ, ਅਤੇ 3-4 ਪਿੰਡ ਹੈਗੇ। ਸਰ ਲੋਕ ਜ਼ਿਆਦਾ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕਹਿੰਦੇ ਉਹਦੇ ਬਾਰੇ ਕੁਛ? ਉਹਦੇ ਵਿੱਚ ਦੇਖੋ ਮੁਆਵਜ਼ਾ ਸਾਡੇ ਕੋਲ ਆ ਗਿਆ ਹੈਗਾ, ਕੋਈ ਉਹਦੇ 'ਚ ਕੋਈ ਥੋੜ੍ਹਾ ਜਿਹਾ ਮਾਲ ਰਿਕਾਰਡ ਨੂੰ ਲੈ ਕੇ ਥੋੜ੍ਹੀ ਟੈਕਨੀਕਲ ਹਿੱਚ ਹੈਗੀ, ਅਸੀਂ ਮੁਆਵਜ਼ਾ ਪੁੱਛਣਾ ਅਤੇ ਹੁਣ ਵਾਲਾ ਵੀ ਮੁਆਵਜ਼ਾ, ਅਸੀਂ ਛੇਤੀ ਦੇਣਾ, ਸਾਡੇ ਕੋਲ ਪੈਸੇ ਆ ਗਏ, ਅਸੀਂ ਛੇਤੀ ਕਰ ਲੈਣਾ। ਸਰ ਅੱਜ ਆਪਾਂ ਦੇਖਿਆ ਹੈਲੀਕਾਪਟਰ ਦੇ ਉੱਪਰੋਂ ਵੀ ਜਿਹੜੀ ਹੈਗੀ ਹੈ ਸਰਵਿਸ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ, ਇਹ ਸਰ ਪ੍ਰਸ਼ਾਸਨ ਵੱਲੋਂ ਜਾਂ ਕਿਸ ਤਰ੍ਹਾਂ? ਇਹ ਮੇਰੇ ਖਿਆਲ ਜਲੰਧਰ ਸਾਈਡ, ਕਿਉਂਕਿ ਉੱਧਰ ਜ਼ਿਆਦਾ ਇਫੈਕਟ ਹੋਇਆ ਹੈਗਾ, ਸੋ ਹੈਲੀਕਾਪਟਰ ਘੁੰਮਦਾ, ਜਦੋਂ ਉਹਨਾਂ ਨੇ ਉੱਤੋਂ ਦੇਖਿਆ ਉੱਥੇ 2 ਬੰਦੇ ਖੜੇ ਸੀ, ਉੱਥੇ ਵੀ ਜਿਹੜਾ ਰਾਸ਼ਨ ਡਰੋਪ ਕੀਤਾ ਹੈਗਾ। ਸਾਡੀ ਤਿਆਰੀ ਸਾਡੀ ਹੈ। ਜੇ ਗੱਲ ਕਰੀਏ ਪਾਣੀ ਦੀ, ਪਾਣੀ ਇਸ ਵਿੱਚ ਕੀ ਸਥਿਤੀ ਲੱਗ ਰਹੀ? ਪਾਣੀ ਹੁਣ ਹੌਲੀ ਹੌਲੀ ਘੱਟ ਰਿਹਾ ਹੈਗਾ, ਪਿੱਛੋਂ ਡਿਸਚਾਰਜ ਵੀ ਬਹੁਤ ਘੱਟ ਗਿਆ ਹੈਗਾ ਅਤੇ ਹੁਣ ਪਾਣੀ ਨੇ ਆਪਣਾ ਸਮੇਂ ਨਾਲ ਹੀ ਹੌਲੀ ਹੌਲੀ। MLA ਸਾਹਿਬ ਅੱਜ ਦੌਰਾ ਕੀਤਾ, ਡੀ ਸਾਹਿਬ ਨੇ ਵੀ ਦੌਰਾ ਕੀਤਾ ਜੀ, ਕਿੱਦਾਂ ਦੀ ਸਥਿਤੀ ਹੋਰ ਪਿੰਡਾਂ ਦੇ ਵਿੱਚ ਜੀ? ਸਥਿਤੀ ਦੇਖੋ ਜੀ, ਇਹ ਕੁਦਰਤ ਦੀ ਕਰੋਪੀ ਆ, ਇਹ ਜਿਹੜਾ ਹਰ ਸਾਲ ਹੀ ਪਿਛਲੇ ਸਾਲ ਵੀ ਇੱਥੇ ਨੁਕਸਾਨ ਬਹੁਤ ਹੋਇਆ ਅਤੇ ਹੁਣ ਜਿਹੜਾ ਹੈਗਾ ਐਰਕੇਅਰ ਵੀ ਬਹੁਤ ਵੱਡਾ ਨੁਕਸਾਨ ਹੋਇਆ, ਪਰ ਜਿਹੜਾ ਸਾਡੇ ਡੀ ਸਾਹਿਬ ਬੈਠੇ ਆ ਇਹਨਾਂ ਦੇ ਨਾਲ NDRDF ਦੀ ਟੀਮ ਅਤੇ ਸਾਰੇ STO ਸਾਹਿਬ ਅਤੇ ਜਿੰਨੇ ਵੀ ਮੇਰੇ ਖਿਆਲ ਪ੍ਰਸ਼ਾਸਨ ਹੈਗਾ, ਇਹਨਾਂ ਨੇ ਬਹੁਤ ਤਕੜੇ ਹੋ ਕੇ ਕੰਮ ਕੀਤਾ, ਜਿਹਦੇ ਮੈਂ ਸ਼ਬਦ ਬਿਆਨ ਨਹੀਂ ਕਰ ਸਕਦਾ ਜਿੰਨਾ ਇਹਨਾਂ ਨੇ ਕੰਮ ਸਾਰੀ ਟੀਮ ਨੇ ਕੀਤਾ, ਥੱਲੇ ਤੋਂ ਲੈ ਕੇ ਛੋਟੇ ਮੁਲਾਜ਼ਮਾਂ ਤੱਕ। ਅਤੇ ਅੱਜ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਆ ਜਿੰਨੇ ਵੀ ਜਿਹੜੇ ਅੰਦਰ ਬੈਠੇ ਸੀ ਬੰਨ ਦੇ ਅੰਦਰ, ਜਿਹੜੇ ਇਸ ਵਿੱਚ 2 ਪਿੰਡ ਇੱਥੇ 'ਚ ਪੈਂਦੇ ਹੈਗੇ ਆ, ਕੋਡੀ ਵਾਲਾ ਪਿੰਡ ਪੈਂਦਾ, ਸੰਗੇੜਾ ਪੈਂਦਾ ਹੈਗਾ, ਇਹ ਸਾਰੇ ਜਿਹੜੇ ਆ ਸਾਰੇ ਇਹਨਾਂ ਨੇ ਸੁਰੱਖਿਅਤ ਜਿਹੜੇ ਹੈ ਕੱਢੇ ਗਏ। ਜੇ ਕਿਸੇ ਦਾ ਕੋਈ ਨੁਕਸਾਨ ਹੋਇਆ ਘਰਾਂ ਦਾ ਤਾਂ ਉਹ ਆਪਾਂ ਨੂੰ ਪਤਾ, ਪਰ ਜਿੱਥੋਂ ਤੱਕ ਹੈ ਜਿਹੜੀ ਫਸਲ ਆ ਜਿਹੜੀ ਇਹ ਤਾਂ ਜਿਹੜੀ ਹੈਗੀ ਆ ਸਾਰੀ ਇਹ 35,000 ਏਕੜ ਦੇ ਕਰੀਬ ਆ ਸਾਰੀ, ਇਹ ਸਾਰੀ ਜਿਹੜੀ ਹੈਗੀ ਆ ਤਬਾਹ ਹੋ ਚੁੱਕੀ ਹੈਗੀ ਆ। ਟੋਟਲ ਕਿੰਨੀ ਫਸਲ ਤਬਾਹ ਹੋਈ ਹੈ ਜੀ? 3500 ਏਕੜ
ਸਰਕਾਰ ਵੱਲੋਂ ਮੁਆਵਜ਼ਾ ਵੀ ਐਲਾਨ ਕੀਤਾ ਗਿਆ ਇਹਨਾਂ ਨੂੰ, ਕਿੰਨਾ ਮੁਆਵਜ਼ਾ ਐਲਾਨ ਕੀਤਾ ਗਿਆ? ਮੁਆਵਜ਼ਾ ਦੇਖੋ ਜੀ, ਹੁਣ ਜਿਹੜਾ ਸਰਕਾਰ ਨੇ ਐਲਾਨ ਕਰ ਦਿੱਤਾ, ਐਲਾਨ ਜਿੱਥੇ ਕਈ ਤਰ੍ਹਾਂ ਦੇ ਫਸਲਾਂ ਜਿਹੜੇ ਕਿ ਘੱਟ ਨੁਕਸਾਨ ਹੋਣਾ ਕਿਤੇ ਬਾਹਰ ਜਿਹੜਾ ਹੈਗਾ, ਪਰ ਇਹ ਹੈਗਾ ਵੀ ਜਿੰਨਾ ਨੁਕਸਾਨ ਸਾਰਾ ਹੋਇਆ ਪੂਰਾ ਮੁਆਵਜ਼ਾ ਮਿਲੂਗਾ, ਕਿਸੇ ਨੂੰ ਕੋਈ ਕਮੀ ਨਹੀਂ ਰਹਿਣ ਦਿੰਦੇ। ਅਸੀਂ ਜਿਹੜੇ ਇੱਥੋਂ ਦੇ ਚੱਪੇ ਚੱਪੇ ਦੇ ਵਾਕਫ ਹੈਗੇ ਹਾਂ, ਅੱਜ ਦੇ ਨਹੀਂ, ਸਾਨੂੰ 88 ਵਾਲਾ ਵੀ ਅਸੀਂ ਬੇੜਾ ਜੋ ਉਸ ਟਾਈਮ ਦੇ ਉੱਤੇ ਦਰਿਆ 'ਚ ਪਾਣੀ ਆਇਆ ਹੈਗਾ ਉਸ ਟਾਈਮ ਦੇ ਉੱਤੇ ਮੈਨੂੰ ਸਾਰਾ ਪਤਾ 88 ਵਾਲਾ ਵੀ, ਉਹ ਵੀ ਸੰਤਾਪ ਅਸੀਂ ਸਾਰਿਆਂ ਦੇ ਨਾਲ ਹੰਡਾਇਆ ਹੈਗਾ। ਅਤੇ ਸਾਨੂੰ ਜਿਹੜਾ ਸਾਰਾ ਪਤਾ ਵੀ ਇੱਥੇ ਜਿਹੜਾ ਹੈਗਾ ਇਹ ਜਦੋਂ ਮਾਰ ਹੇਠ ਆ ਜਾਂਦੇ ਆ, ਜ਼ਿਮੀਂਦਾਰ ਇੱਕ ਇਹੋ ਜਿਹਾ ਹੈਗਾ ਜਦੋਂ ਇੱਕ ਫਸਲ ਜ਼ਿਮੀਂਦਾਰ ਦੀ ਤਬਾਹ ਹੋ ਜਾਏ ਨਾ, ਉਹ ਖੜਾ ਨਹੀਂ ਹੋ ਸਕਦਾ। ਪਰ ਇਹਨਾਂ ਦੇ ਜਿਹੜਾ ਪਿਛਲੇ ਸਾਲ ਵੀ ਤਬਾਹ ਹੋਈ, ਖੈਰ ਖੈਰ ਫਿਰ ਹੋਇਆ, ਪਰ ਹੁਣ ਜਿਹੜਾ ਹੈਗਾ ਬਹੁਤ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਉਹਨੂੰ ਦਿੱਤਾ ਜਾਊਗਾ। ਸਰਕਾਰ ਵੱਲੋਂ ਸਾਡੇ ਮੁੱਖ ਮੰਤਰੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਪੂਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਵੀ ਪੂਰਾ ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਊ। ਪ੍ਰਸ਼ਾਸਨ ਨਾਲ ਤਾਂ ਕੋਈ ਕਮੀ ਨਹੀਂ ਛੱਡੀ ਜਾਂਦੀ, ਫਿਰ ਕਮੀ ਕਿੱਥੇ ਰਹਿ ਰਹੀ ਹੈ ਤੁਹਾਨੂੰ ਲੱਗ ਰਹੀ? ਮੈਂ ਕਿਹਾ ਜੀ ਕਤੀ ਹੈ ਹੀ ਨਹੀਂ ਕਿਤੇ। ਦੇਖੋ ਅੱਜ ਜਿਹੜਾ ਲੰਗਰ ਪਾਣੀ ਦਾ ਇੰਤਜ਼ਾਮ ਹੈਗਾ ਪ੍ਰਸ਼ਾਸਨ ਨਾਲੋਂ ਵੀ ਕੀਤਾ ਗਿਆ, ਪਰ ਸਾਡਾ ਜਿਹੜੀ ਭਾਈਚਾਰਕ ਸਾਂਝ ਹੈਗੀ ਆ, ਜਿਵੇਂ ਹੁਣ ਵੱਖ ਵੱਖ ਪਿੰਡਾਂ ਦੇ ਉੱਤੋਂ ਸਾਰਿਆਂ ਤੋਂ ਲੰਗਰ ਪ੍ਰਸ਼ਾਦਾ ਆ ਰਿਹਾ ਹੈਗਾ, ਕਿਸੇ ਨੂੰ ਵੀ ਕੋਈ ਅਖਿਆਈ ਨਹੀਂ ਆਉਣ ਦਿੱਤੀ। ਠੀਕ ਆ, ਕੋਈ ਇਸ ਗੱਲ ਦਾ ਕੋਈ ਜੋ ਕੋਈ ਗਿਲਾ ਸ਼ਿਕਵਾ ਕੋਈ ਇੱਕ ਅੱਧਾ ਇਨਸਾਨ ਕਰੂਗਾ ਤਾਂ ਉਹ ਮੈਂ ਕਹਿ ਨਹੀਂ ਸਕਦਾ, ਪਰ ਨਾ ਸਾਡੇ ਮਹਿਕਮੇ ਵੱਲੋਂ ਕਿਸੇ ਵੱਲੋਂ, ਨਾ ਸਾਡੇ ਜਿੰਨੀ ਹੈਗੀ ਜਨਤਾ ਬਾਹਰ ਬੈਠੀ ਆ, ਸਾਰਿਆਂ ਨੇ ਇੱਕ ਦੁੱਖ ਦੇ ਇਹਦੇ ਵਿੱਚ ਭਾਈਵਾਲ ਹੋਏ ਆ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਏ। ਇਸ ਦੇ ਨਾਲ ਹੀ ਜੋ ਲੋਕ ਹਾਲੇ ਤੱਕ ਵੀ ਆਪਣੇ ਘਰਾਂ ਨੂੰ ਛੱਡ ਸੁਰੱਖਿਅਤ ਥਾਵਾਂ ਤੇ ਨਹੀਂ ਆਏ, ਉਹਨਾਂ ਲਈ ਖਾਣੇ ਪਹੁੰਚਾਉਣ ਦਾ ਕੰਮ ਹੈਲੀਕਾਪਟਰ ਰਾਹੀਂ ਕੀਤਾ ਜਾ ਰਿਹਾ, ਪਰ ਇਸ ਦੇ ਚੱਲਦਿਆਂ ਪਿੰਡਾਂ ਦੇ ਲੋਕ ਸਰਕਾਰ ਤੋਂ ਖਫਾ ਨਜ਼ਰ ਆ ਰਹੇ ਨੇ, ਕਿਉਂਕਿ ਜ਼ਿਆਦਾਤਰ ਲੋਕ ਹਾਲੇ ਵੀ ਸੜਕ ਕਿਨਾਰੇ ਹੀ ਦਿਨ ਕੱਟਣ ਲਈ ਮਜਬੂਰ ਨੇ। ਗੁਰਬਚਨ ਸਿੰਘ ਕਿਹੜੇ ਜੇ ਗੱਲ ਕੀਤੀ ਭੈਣੀ ਦੀ, ਤਾਂ ਭੈਣੀ 'ਚ ਇਸ ਵੇਲੇ ਪਾਣੀ ਦੇ ਕਿੱਦਾਂ ਦੇ ਹਾਲਾਤ ਹੈ? ਪਾਣੀ ਦੇ ਬਹੁਤ ਖਰਾਬ ਹਾਲਾਤ ਆ ਜੀ, ਮਤਲਬ ਬੰਨ ਮਸਾਂ ਹੀ ਬਚਿਆ, ਜਿਹੜੀ ਜ਼ਮੀਨ ਆ 3500 ਏਕੜ ਜ਼ਮੀਨ ਇਕੱਲੀ ਭੈਣੀ ਭੈਣੀ ਦੀ ਹੈ ਜੀ, ਮਤਲਬ ਅਤੇ ਮਤਲਬ ਉਹ ਜ਼ਮੀਨ ਸਾਰੀ ਡੁੱਬ ਚੁੱਕੀ ਹੈ ਪਾਣੀ ਦੇ ਵਿੱਚ। ਜਿਹੜਾ ਪਿਛਲੇ ਸਾਲ ਦਾ ਮੁਆਵਜ਼ਾ ਸੀ 70% ਪਾਇਆ ਸੀ, ਨੁਕਸਾਨ 100% ਹੋਇਆ ਸੀ, ਉਹ ਵੀ ਅਜੇ 3 ਸਾਲ ਹੋ ਗਿਆ, ਅਜੇ ਉਹ ਨਹੀਂ ਮਿਲਿਆ ਜੀ। ਐਤਕੀ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਐਤਕੀ 100% ਹੈ ਜੀ ਨੁਕਸਾਨ। 100% ਨੁਕਸਾਨ? ਜੇ ਘਰਾਂ ਦੀ ਗੱਲ ਕੀਤੀ ਜਾਵੇ ਜਾਂ ਘਰਾਂ ਦਾ ਜਿਹੜਾ ਵਿਚਲੇ ਘਰ ਜੀ, ਕਾਫੀ ਉਹਨਾਂ ਦਾ ਕੋਈ ਨੁਕਸਾਨ ਹੋਇਆ, ਕੋਈ ਕੋਠੇ ਟੈ ਗਏ, ਕੋਈ ਡੰਗਰ ਰੁੜ ਗਏ, ਕਾਫੀ ਨੁਕਸਾਨ ਹੈ। ਕੁਛ ਇਹ ਵੀ ਪਤਾ ਲੱਗਿਆ ਪਸ਼ੂ ਵੀ ਦੀ ਵੀ ਮੌਤ ਹੋਈ ਹੈ? ਹਾਂਜੀ ਹੋਈ ਹੈ ਜੀ, ਕੁਛ 2-3 ਡੰਗਰ ਇੱਥੇ ਆ ਖੜੇ ਆ ਜੀ, ਸਫਾਈਆਂ ਦੇ ਨਾਲ ਲੱਗੇ ਖੜੇ, ਪਰਾਂ ਚਲੋ ਆਏ ਪਿੱਛੋਂ ਰੁੜ ਕੇ ਵੀ ਆ ਰਹੇ। ਹੁਣ ਕੀ ਮੰਗ ਕਰਦੇ ਤੁਸੀਂ? ਮੰਗ ਕੀ ਆ ਜੀ, ਮੰਗ ਕੈਰੋ ਸਰਵਾ ਹੋਇਆ ਸੀ, ਬੰਨ ਅੱਧਾ ਲੱਗ ਗਿਆ, 17 ਕਿਲੋਮੀਟਰ ਲੱਗ ਗਿਆ, 8 ਕਿਲੋਮੀਟਰ ਦਾ ਜਿਹੜਾ ਟੋਟਾ ਸੀਗਾ ਉਹ ਪੈਣਕ ਪਿਆ, ਧਰਮਕੋਟ ਹਲਕੇ ਦਾ ਹੀ ਪਿਆ ਜੀ, ਜਿਹਦੇ 'ਚ 12,000 ਏਕੜ ਜ਼ਮੀਨ ਆ ਜਿਹਦਾ ਅੱਜ 6 ਕਰੋੜ ਦਾ ਨੁਕਸਾਨ ਆ ਜੀ ਫਸਲਾਂ ਦਾ। ਸਰਕਾਰ ਨੇ ਵਾਰ ਵਾਰ ਮੰਤਰੀ ਆਏ, ਵਾਰ ਵਾਰ MLA ਆਏ, ਵਾਰ ਵਾਰ MP ਆਏ, ਪਰ ਕਿਸੇ ਨੇ ਇਹ ਹਾਲਾਤ ਸਰ ਬਹੁਤ ਮਾੜੇ ਨੇ, ਪਾਣੀ ਇੰਨਾ ਜ਼ਿਆਦਾ ਨਹੀਂ ਕੱਟਿਆ ਜੀ, ਪਾਣੀ ਜਿੰਨਾ ਵਹਾਅ ਸੀ ਪਾਣੀ ਦਾ ਜੀ, ਜਿਹੜਾ ਬੰਨ ਸੀਗਾ ਉਹ 3 ਫੁੱਟ ਰਹਿ ਗਿਆ ਸੀਗਾ ਜੀ ਉੱਤੋਂ ਵਗਣ ਦਾ ਜੀ, ਅਤੇ ਲੇਕਿਨ 4 ਫੁੱਟ ਸਿਰਫ ਘਟਿਆ ਜੀ ਪਾਣੀ, 3-4 ਫੁੱਟ ਇੱਥੇ ਪਾਣੀ। ਅੱਜ ਗੱਲ ਕਰੀਏ ਜੀ, ਇੱਥੇ ਪਾਣੀ 15-15 ਫੁੱਟ ਜੀ ਪਾਣੀ ਹਜੇ ਵੀ ਖੜ੍ਹਾ ਜੀ, ਵਗ ਰਿਹਾ ਪਾਣੀ ਫੁੱਟ, ਪਹਿਲਾਂ 19 ਫੁੱਟ ਵਗ ਰਿਹਾ ਸੀ, 4 ਫੁੱਟ ਹੀ ਥੱਲੇ ਡਾਊਨ ਹੋਇਆ, ਅਜੇ ਡਾਊਨ ਹੋ ਨਹੀਂ ਰਿਹਾ ਜੀ, ਅਤੇ ਇਹਨਾਂ ਦੇ ਹਾਲਾਤ ਬਹੁਤ ਮਾੜੇ ਆ ਜੀ, ਇਸ ਕਰਕੇ ਇਹਨਾਂ ਨੂੰ ਕੋਈ ਇਹੋ ਜਿਹਾ ਜੀ ਇੰਤਜ਼ਾਮ ਕੀਤਾ ਜਾਵੇ ਜਿਹਦੇ ਕਰਕੇ ਲੋਕ ਸੌਖੇ ਹੋ ਜਾਣ ਥੋੜ੍ਹੇ ਜੀ। ਹਾਂਜੀ, ਛੱਤਾਂ 'ਤੇ ਇਸ ਕਰਕੇ ਰਹਿ ਰਿਹਾ ਜੀ ਲੋਕ ਉੱਥੇ, ਮਾੜੇ ਮੋਟੇ ਜਿਹੜੇ ਘਰ ਦੇ ਤਰਪਾਈਲਾਂ ਨੇ ਜਾਂ ਕੁਛ ਪ੍ਰਸ਼ਾਸਨ ਵੱਲੋਂ, ਇਹ ਨਹੀਂ ਮੈਂ ਕਹਿ ਰਿਹਾ, ਕੁਛ ਪ੍ਰਸ਼ਾਸਨ ਵੱਲੋਂ ਕੁਛ ਤਰਪਾਈਲਾਂ ਦਿੱਤੀਆਂ ਗਈਆਂ ਨੇ, ਉਹ ਵੀ ਬਹੁਤ ਕੰਮ ਬਹੁਤ ਘੱਟ ਦਿੱਤੀਆਂ ਗਈਆਂ ਨੇ, ਅਤੇ ਉਹ ਛੱਤਾਂ 'ਤੇ ਇਸ ਕਰਕੇ ਰਹਿ ਰਹੇ ਜੀ, ਉਹਨਾਂ 'ਤੇ ਕੋਈ ਸਿਰ ਢੱਕਣ ਨੂੰ ਬਾਹਰ 'ਚ ਹੈ ਨਹੀਂ, ਕੋਈ ਛੱਤ ਹੈ ਨਹੀਂ ਜੀ, ਨਹੀਂ ਜੀ ਕੋਈ ਪ੍ਰਸ਼ਾਸਨ ਵੱਲੋਂ ਇਹੋ ਜਿਹਾ ਇੰਤਜ਼ਾਮ ਹੈ ਨਹੀਂ ਜਿਹੜੇ ਕਰਕੇ ਉਹ ਲੋਕ ਆਪਦਾ ਗੁਜ਼ਾਰਾ ਕਰਨ, ਜਿਹਦੇ ਵਿੱਚ ਬਾਰਿਸ਼ ਆਉਣ ਤੋਂ ਬਚ ਸਕਣ।
ਨਹੀਂ ਜੀ, ਨਹੀਂ ਜੀ ਕੋਈ ਨਹੀਂ ਕੀਤਾ ਗਿਆ ਜੀ। ਸਾਹਮਣੇ ਤੁਹਾਡੇ ਸਾਰੇ ਬੰਨ ਤੋਂ ਵੇਲੋ ਜੀ 1 ਕਿਲੋਮੀਟਰ ਦੂਰ ਤੇ ਸਾਰੇ ਆਪਣੇ ਘਰ ਦੇ ਉੱਤੇ ਬੰਨ ਦੇ ਉੱਤੇ ਕਰ ਸਕਦੇ। ਦੂਰ ਤਾਂ ਹੋ ਸਕਦਾ ਸਰ, ਉਹਦਾ ਸਾਨੂੰ ਪਤਾ ਨਹੀਂ ਜੀ, ਕੋਈ 5-7 ਕਿਲੋਮੀਟਰ ਤੇ ਕੀਤਾ ਹੋਵੇ, ਪਰ ਉਹ ਸਾਨੂੰ ਅਜੇ ਤੱਕ ਨਹੀਂ ਪਤਾ ਜੀ ਕੋਈ ਕੀਤਾ ਜਾਂ ਨਹੀਂ ਕੀਤਾ। ਸਾਨੂੰ ਕੋਈ ਲੌਸ ਨਹੀਂ ਇੱਥੇ ਆਈ। ਰਾਤ ਜੀ ਬਹੁਤ ਮੁਸ਼ਕਿਲ, ਬਹੁਤ ਔਖੇ ਜੀ ਗੁਜ਼ਾਰ ਰਿਹਾ। ਨਾ ਲਾਈਟ ਦਾ ਕੋਈ ਪ੍ਰੋਗਰਾਮ ਉੱਤੇ ਹੈ ਜੀ, ਮੱਛਰ ਬਹੁਤ ਆ ਜੀ, ਇੱਥੇ ਬਿਮਾਰੀਆਂ ਬਹੁਤ ਫੈਲ ਗਈਆਂ ਜੀ, ਮੱਛਰ ਕਾਰਨ ਬਹੁਤ ਪਰੇਸ਼ਾਨ ਹੋ ਰਿਹਾ, ਗਰਮੀ ਵੀ ਬਹੁਤ ਆ ਜੀ ਪੈ ਰਹੀ ਆ ਜੀ, ਇਸ ਕਰਕੇ ਬਹੁਤ ਪਰੇਸ਼ਾਨੀ ਆ ਜੀ। ਦਵਾਈ ਬੂਟੀ ਜੀ ਖਾਸ ਨਹੀਂ ਜੀ ਕੋਈ ਜੀ, ਕੱਲ੍ਹ ਮੇਰੇ ਖਿਆਲ 'ਚ ਇੱਥੇ ਆਇਆ ਸੀਗਾ, 1 ਘੰਟਾ 2 ਦੇ ਕੇ ਗਏ ਆ, ਪਰ ਖਾਸ ਨਹੀਂ ਕੋਈ ਜੀ। ਮੋਗਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਹੜ੍ਹ ਕਾਰਨ ਹੋਏ ਨੁਕਸਾਨ ਦਾ ਠੀਕ ਅਨੁਮਾਨ ਹਾਲੇ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਸ ਹੜ੍ਹ ਕਾਰਨ ਜਿੱਥੇ ਹਜ਼ਾਰਾਂ ਏਕੜ ਝੋਨੇ ਦੀ ਫਸਲ ਬਰਬਾਦ ਹੋਈ ਹੈ, ਉੱਥੇ ਹੀ ਲੋਕਾਂ ਦੇ ਪਸ਼ੂਆਂ ਦੀਆਂ ਜਾਨਾਂ ਚਲੀਆਂ ਗਈਆਂ ਨੇ, ਅਤੇ ਇੱਥੋਂ ਤੱਕ ਕਿ ਲੋਕਾਂ ਦੇ ਘਰ ਅਤੇ ਹੋਰ ਸਮਾਨ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ ਨੇ। ਮੋਗਾ ਤੋਂ ਚਮਕੌਰ ਸਿੰਘ ਲੋਪੋਂ, D5 ਚੈਨਲ, ਪੰਜਾਬੀ।